कि असी राजस्थान तो पानी लेने पैसे दे के 700 तो 800 रुपया टैंकर दा ते जद कि असी उन्हां नूं पानी दे रहे हैं नहरां च ते पैसा सानू एक नहीं मिल रहा गा। इहदे बारे सोचना पऊगा। ये आंदे ने साडा आखिरी है, इसलिए इत्थे पानी नहीं हुंदा गा। पानी इत्थे है ही नहीं गा, जद कि राजस्थान दा भी तां आखिरी पिंड है, उन्हां कोले पानी किवें आ जांदा है? उन्हां दे इन्हां ने हुणे दस्सी गल, उन्हां दे जे तुसीं कन्नी ते जाओगे तां हरियावल है, साडी कन्नी आ सुक्की पई है। राजस्थान दी कन्नी ते पानी है, पंजाब दी कन्नी ते पानी है नहीं गा। सानू राजस्थान नाल कोई प्रॉब्लम नहीं, साडे भरा ने, पर असीं आप दी मंग तां दस्सीए कि यार साडे कोले भी तां पानी चाहीदा। इन्हां ने की कसूर कीता? हुणे गल कर रहे सी उत्थे बैठ के कि काले पानी दी सजा हुंदी सी। असल च काले पानी दी सजा ये सारे बिना किसी गुनाह तो झल रहे ने, क्योंकि जिहड़ा पानी आउंदा ओह काला ना जी, काला पानी जिहड़ा बुढ़ा नाला जां बुढ़ा दरिया कह लो, ऐ जलंधर दा कैमिकल ऐ हुशियारपुर वालों सारा के इत्थे जमा हुंदा है। 50 पिंड है, खलड़ा पानी अति खारा है, कौड़ा है, नहरी पानी पोल्यूटेड है। दसो ये जान किथे? सब तो जरूरी पानी साडा पिता दे बराबर है। खुशी हो जाती है पानी आ गया, दर्द है कहते कि काला पानी आ जाता है, खुश हो जाते हैं भी काला पानी काला थोड़ा आ गया पी लो। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਛ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ, ਉਹਦੇ ਚੀਫ ਬੈਠਦਾ। ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ, ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ, ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਕਿ ਆਹ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ। ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੀ ਬੜੀ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਹੈ ਵੀ ਸਾਡੇ ਐਮਐਲਏ ਮਾਲਵੇ ਤੋਂ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ, ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। तुम नहीं कोई और सही, और नहीं तो कोई और सही। बदलना पऊगा, बदल के इन्हां दी जीवन शैली बेटर करनी पऊगी, नहीं तो चलो कि असी राजस्थान तो पानी लेने पैसे दे के 700 तो 800 रुपया टैंकर दा, ते जद कि असी उन्हां नूं पानी दे रहे हैं नहरां च ते पैसा सानू एक नहीं मिल रहा गा। इहदे बारे सोचना पऊगा। ये आंदे ने साडा आखिरी है,
ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆਉਣ ਤੇ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਕਿ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ, ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ, ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ,
ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ ਹੈ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਜਾਂਦਾ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹੁਣ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਂਦਾ। ਸਾਡੀ ਬੜੀ ਪੁੱਛ ਕੇ ਬੋਲਣਾ ਪਿਆ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਹੈ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ
ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ ਹੈ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆਉਣ ਤੇ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਕਿ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ, ਉਹਨਾਂ ਦਾ ਚੀਫ ਹਨੂਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ, ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਕਰਦਾ। ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ।
ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਜੀ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਜਾਂਦਾ ਤੇ ਵੀ ਨਾ, ਖੁਸ਼ ਅਸੀਂ ਨਹੀਂ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੀ ਬੜੀ ਪੁੱਛ ਕੇ ਬੋਲਣਾ ਪਿਆ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਹੈ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ,
ਨਹਿਰੀ ਪਾਣੀ ਪੋਲਿਊਟਡ ਹੈ, ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆਉਣ ਤੇ ਵੀ ਖੁਸ਼ ਅਸੀਂ ਹੁੰਦੇ ਆ। ਖੁਸ਼ ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਪਾਣੀ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਕਿ ਰਾਜਸਥਾਨ ਨਾ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਂਦਾ। ਸਾਡੇ ਬੜੀ ਉਹ ਪੁੱਛ ਕੇ ਐਮਐਲਏ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚੀਜ਼ੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ, ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ।
ਕਾਲਾ ਪਾਣੀ ਆ ਜਾਂਦਾ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਜਾਂਦਾ ਵੀ ਨਾ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹੁਣ ਮਾਨਗੜ ਬੈਠਦਾ ਵੀ ਟੇਲਾ ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤ ਆਟੇ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਕਾਲਾ ਪਾਣੀ ਆ ਜਾਂਦਾ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ
ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਂਦਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਂਦੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ, ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ।
ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲ ਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਜਦ ਕਿ ਆ ਵੀ ਰਾਜਸਥਾਨ ਨਾ 'ਚ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਹਾਫ ਅਖਬਾਰ ਪੇਜ ਦੇ ਦਾ। ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਹੈ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਭਾਜੀ, ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਹੈ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਆ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸ ਦਾਂ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਂਦੇ ਜਾਂਦਾ ਨਾ, ਅਸੀਂ ਖੁਸ਼ ਹੋ ਜਾਂਦੇ ਆ ਵੀ ਕਾਲਾ ਪਾਣੀ, ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲ ਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ
ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਜਦ ਕਿ ਵੀ ਰਾਜਸਥਾਨ ਨਾ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਹਾਫ ਅਖਬਾਰ ਪੇਜ ਦੇ ਦਾ। ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਸਾਡੀ- ਚੀਫ ਹਨੂਮਾਨਗੜ੍ਹ ਬੈਠਦਾ ਵੀ ਭਾਜੀ, ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਨਹੀਂ ਹੈ। ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਡਿਪਾਰਟਮੈਂਟ ਦਾ ਨਹੀਂ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਹੁਣ ਕਿ ਵਿਭਿੰਨਤਾ ਹੀ ਹੈ। ਆ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ। ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਪੂਰਾ ਪਿੰਡ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ। 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 MLA ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 MLA ਮਾਲਵੇ ਤੋਂ। ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਦੱਸੋ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਨਹੀਂ, ਗਏ ਸੋਚ ਬਾਈ ਜੀ ਦੇ ਨੇ ਲੋਕਾਂ ਗਏ, ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚੀਜ਼ੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਨਹੀਂ ਕਰਨਗੇ ਫਿਰ ਵੀ ਜਾਣਗੇ। ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਪੰਜਾਬ ਨਾਰਾਜ਼ ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਇਹੀ ਜੇ ਹੋਊਗਾ। ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਇਹੀ ਹੋਊਗਾ। ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਜਾਂਦਾ ਦੇ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਪਾਣੀ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਜਦ ਕਿ ਵੀ ਰਾਜਸਥਾਨ ਨਾ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਹਾਫ ਅਖਬਾਰ ਪੇਜ ਦੇ ਦਾ। ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ
ਕਿ ਜਿਹੜਾ ਕਹਿੰਦੇ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ, ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ
ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਨਹੀਂ ਹੈ। ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਡਿਪਾਰਟਮੈਂਟ ਦਾ ਨਹੀਂ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਆਹ ਕਿ ਵਿਭਿੰਨਤਾ ਹੀ ਹੈ। ਆਹ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ। ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ। 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਵੀਡੀਓ ਪਏਗਾ। ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 MLA ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 MLA ਮਾਲਵੇ ਤੋਂ। ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਦੱਸੋ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਨਹੀਂ, ਗਏ ਨਹੀਂ, ਬਾਈ ਜੀ ਨੇ ਗਏ, ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹੀ ਹੋਊਗਾ। ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਇਹੀ ਹੋਊਗਾ। ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਜਾਂਦਾ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਆਹ ਦਰਦ ਹੈ। ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ, ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਜਦ ਕਿ ਆ ਰਾਜਸਥਾਨ ਨਾ 'ਚ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ
ਕਿ ਜਿਹੜਾ ਕਹਿੰਦੇ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਭਾਜੀ, ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਬਾਹਰ ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਂਦੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ
ਕਿ ਜਿਹੜਾ ਕਹਿੰਦੇ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਆ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਜਾਂਦਾ ਅਸੀਂ ਖੁਸ਼ ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲ ਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ
ਕਿ ਜਿਹੜਾ ਕਹਿੰਦੇ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ। ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਹੈ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚੀਜ਼ੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆਉਣ ਤੇ ਵੀ ਖੁਸ਼ ਹੁੰਦੇ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਓਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਓਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ।
ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਜਦ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਕਰਨਾ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ। ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ
ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਆਹ ਕਿ ਵਿਭਿੰਨਤਾ ਹੀ ਹੈ। ਆਹ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ ਉਹਦਾ ਹੱਲ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ ਸਿਰਫ ਪਾਣੀਆਂ ਤੇ ਹੋਵੇ ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤਾਂ ਅੱਡ ਗ੍ਰਾਮ ਸਭਾ ਵੱਲੋਂ ਪੂਰਾ ਪਿੰਡ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ ਸਾਡੀ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ 62 MLA ਮਾਲਵੇ ਤੋਂ। ਸ਼ਰਮ ਵਾਲੀ ਗੱਲ ਹੈ ਵੀ ਸਾਡੇ 62 MLA ਮਾਲਵੇ ਤੋਂ। ਬੋਲਦੇ ਹੀ ਨਹੀਂ ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ ਵੋਟ ਕਿੰਨੀ ਹੈ 2200 ਵੋਟ ਹੈ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ ਬੰਦੇ ਨੇ ਗੱਲ ਦੱਸ ਦਾਂ ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ ਨਹੀਂ, ਨਹੀਂ, ਗਏ ਸਵਾਲ ਬਾਈ ਜੀ ਤੋੜ ਨੇ ਕੇ ਲੋਕਾਂ ਗਏ ਛੱਡੋ ਉਹਨਾਂ ਨੂੰ ਗਏ ਇਸੇ ਲਈ ਗਏ ਨਾ ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਨਹੀਂ ਕਰਨਗੇ ਫਿਰ ਇਹ ਵੀ ਜਾਣਗੇ। ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ ਆਈ ਸੀ ਗੱਲ ਉਹਨਾਂ ਨਾ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ ਕੋਈ ਉਹ ਚਲੇ ਗਏ ਨਾ ਪੂਰਾ ਪੰਜਾਬ ਨਾਰਾਜ਼ ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਇਹੀ ਹੋਊਗਾ। ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਇਹੀ ਹੋਊਗਾ। ਤੁਸੀਂ ਵੀ ਜਾਓਗੇ ਤੁਮ ਨਹੀਂ ਕੋਈ और सही और नहीं तो कोई और सही ਬਦਲਣਾ ਪਊਗਾ ਜਾਰੀ ਰੱਖਾਂਗੇ। ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ ਇਹਦੇ ਬਾਰੇ ਸੋਚਣਾ ਪਊਗਾ ਇਹ ਆਂਦੇ ਨੇ ਸਾਡਾ ਆਖਰੀ ਹੈ ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ ਪਾਣੀ ਇੱਥੇ ਹੈ ਹੀ ਨਹੀਂਗਾ ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ ਸਾਡੀ ਕੰਨੀ ਆ ਸੁੱਕੀ ਪਈ ਰਾਜਸਥਾਨ ਦੀ ਕੰਨੀ ਤੇ ਪਾਣੀ ਹੈ ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ ਸਾਡੇ ਭਰਾ ਨੇ ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ ਇਹਨਾਂ ਨੇ ਕੀ ਕਸੂਰ ਕੀਤਾ ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ 50 ਪਿੰਡ ਹੈਗੇ ਖਲੜਾ ਪਾਣੀ ਅਤੀ ਖਾਰਾ ਹੈ ਕੌੜਾ ਹੈ ਨਹਿਰੀ ਪਾਣੀ ਪੋਲਿਊਟਡ ਹੈ ਦੱਸੋ ਇਹ ਜਾਣ ਕਿੱਥੇ ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ ਤਾਂ ਵੀ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆਉਣ ਤੇ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਆਹ ਦਰਦ ਹੈ। ਪਾਣੀ ਪੀ ਕੇ ਮਰ ਜਾਈਏ ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲ ਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ ਉਹ ਕਹਿੰਦੇ ਜਦ ਕਿ ਵੀ ਰਾਜਸਥਾਨ ਨਾ 'ਚ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਹਾਫ ਅਖਬਾਰ ਪੇਜ ਦੇ ਦਾ। ਵਿੱਚ ਹਾਫ ਪੇਜ ਦੀ ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ ਇੱਕ ਵਾਰ 10ਵੀਂ ਚ ਆਇਆ ਸੀ ਇੱਕ ਵਾਰ ਹੋਣਾ ਹੈ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਇੱਕ ਗੱਲ ਤੁਸੀਂ ਉਹਨਾਂ ਦਾ ਸਾਡੀ- ਚੀਫ ਮਾਨਗੜ ਬੈਠਦਾ ਵੀ ਭਾਜੀ, ਟੇਲਾ ਹੈ ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਨਹੀਂ ਹੈ। ਜੈਪੁਰ ਨਹੀਂ ਪੈਂਦਾ ਨਹੀਂ ਪਾਣੀ ਦੀ ਸਮੱਸਿਆ ਮੁਹੱਲੀ ਵੀ ਹੈ ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ ਡਿਪਾਰਟਮੈਂਟ ਦਾ ਨਹੀਂ ਹੈ ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ
ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆਹ ਵਿਭਿੰਨਤਾ ਹੀ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਜੀ ਆਪ ਹੁਣ ਦੇਖੋ ਮਗਰ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ। 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸ ਦਾਂ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ, ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਤੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ
ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਹੁਣ ਕਿ ਵਿਭਿੰਨਤਾ ਹੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ ਸਿਰਫ ਪਾਣੀਆਂ ਤੇ ਹੋਵੇ ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤਾਂ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੀ ਬੜੀ ਉਹ ਪੁੱਛ ਕੇ ਬੋਲਣਾ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ 62 MLA ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 MLA ਮਾਲਵੇ ਤੋਂ। ਬੋਲਦੇ ਹੀ ਨਹੀਂ ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ ਵੋਟ ਕਿੰਨੀ ਹੈ 2200 ਵੋਟ ਹੈ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਚਲੋ ਇਹਦੀ ਦੱਸੋ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ ਨਹੀਂ, ਨਹੀਂ, ਗਏ ਸਵਾਲ ਬਾਈ ਜੀ ਤੋੜ ਕੇ ਨੇ ਲੋਕਾਂ ਗਏ ਛੱਡੋ ਉਹਨਾਂ ਨੂੰ ਗਏ ਇਸੇ ਲਈ ਗਏ ਨਾ ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ ਆਈ ਸੀ ਗੱਲ ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ ਉਹ ਚਲੇ ਗਏ ਨਾ ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ ਤੁਮ ਨਹੀਂ ਕੋਈ और सही और नहीं तो कोई और सही ਬਦਲਣਾ ਪਊਗਾ ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ ਇਹਦੇ ਬਾਰੇ ਸੋਚਣਾ ਪਊਗਾ ਇਹ ਆਂਦੇ ਸਾਡਾ ਆਖਰੀ ਹੈ ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ ਪਾਣੀ ਇੱਥੇ ਹੈ ਹੀ ਨਹੀਂਗਾ ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ ਸਾਡੀ ਕੰਨੀ ਆ ਸੁੱਕੀ ਪਈ ਹੋਈ ਰਾਜਸਥਾਨ ਦੀ ਕੰਨੀ ਤੇ ਪਾਣੀ ਹੈ ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ ਸਾਡੇ ਭਰਾ ਨੇ ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ ਇਹਨਾਂ ਨੇ ਕੀ ਕਸੂਰ ਕੀਤਾ ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ 50 ਪਿੰਡ ਹੈਗੇ ਖਲੜਾ ਪਾਣੀ ਅਤੀ ਖਾਰਾ ਹੈ ਕੌੜਾ ਹੈ ਨਹਿਰੀ ਪਾਣੀ ਪੋਲਿਊਟਡ ਹੈ ਦੱਸੋ ਇਹ ਜਾਣ ਕਿੱਥੇ ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਦੇ ਜਾਂਦਾ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲ ਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ ਹਾਫ ਪੇਜ ਦੀ ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ ਇੱਕ ਵਾਰ 10ਵੀਂ ਚ ਆਇਆ ਸੀ ਇੱਕ ਵਾਰ ਹੋਣਾ ਹੈ ਮੈਨੂੰ ਤਾਂ ਪਤਾ ਹੀ ਨਹੀਂ ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ ਬੈਠਦਾ ਵੀ ਟੇਲਾ ਹੈ ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ ਉਹਦਾ ਹੱਲ ਕੀ
ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ। 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ SHO ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਜਾਂਦਾ ਦੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜੀਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਟੇਲਾ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਜੇ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ।
ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ ਸਾਡੀ ਬੜੀ ਉਹ ਪੁੱਛ ਕੇ ਬੋਲਣਾ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ 62 ਐਮਐਲਏ ਮਾਲਵੇ ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁਕਤੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ ਵੋਟ ਕਿੰਨੀ ਹੈ 2200 ਵੋਟ ਹੈ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਚਲੋ ਇਹਦੀ ਦੱਸੋ ਗੱਲ ਦੱਸੋ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ ਨਹੀਂ, ਨਹੀਂ, ਸਹੀ ਗੱਲ ਹੈ। ਬਾਈ ਜੀ ਨੇ ਗਏ ਛੱਡੋ ਉਹਨਾਂ ਨੂੰ ਗਏ ਇਸੇ ਲਈ ਗਏ ਨਾ ਮੈਂ ਤਾਂ ਕਹਿ ਰਿਹਾ ਵੀ ਐਸੇ ਚ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ ਆਹੀ ਸੀ ਗੱਲ ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ ਉਹ ਚਲੇ ਗਏ ਨਾ ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ ਤੁਮ ਨਹੀਂ ਕੋਈ और सही और नहीं तो कोई और सही ਬਦਲਣਾ ਪਊਗਾ ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ ਇਹਦੇ ਬਾਰੇ ਸੋਚਣਾ ਪਊਗਾ ਇਹ ਆਂਦੇ ਨੇ ਸਾਡਾ ਆਖਰੀ ਹੈ ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ ਪਾਣੀ ਇੱਥੇ ਹੈ ਹੀ ਨਹੀਂਗਾ ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ ਸਾਡੀ ਕੰਨੀ ਆ ਸੁੱਕੀ ਪਈ ਹੋਈ ਰਾਜਸਥਾਨ ਦੀ ਕੰਨੀ ਤੇ ਪਾਣੀ ਹੈ ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ ਸਾਡੇ ਭਰਾ ਨੇ ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ ਇਹਨਾਂ ਨੇ ਕੀ ਕਸੂਰ ਕੀਤਾ ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ 50 ਪਿੰਡ ਹੈਗੇ ਖਲੜਾ ਪਾਣੀ ਅਤੀ ਖਾਰਾ ਹੈ ਕੌੜਾ ਹੈ ਨਹਿਰੀ ਪਾਣੀ ਪੋਲਿਊਟਡ ਹੈ ਦੱਸੋ ਇਹ ਜਾਣ ਕਿੱਥੇ ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਜਾਂਦਾ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲ ਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਅਖਬਾਰ ਦੇ ਵਿੱਚ ਹਾਫ ਪੇਜ ਦੀ ਉਹਦੇ ਚੀਫ ਬੈਠਦਾ ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ ਇੱਕ ਵਾਰ 10ਵੀਂ ਚ ਆਇਆ ਸੀ ਇੱਕ ਵਾਰ ਹੋਣਾ ਹੈ ਮੈਨੂੰ ਤਾਂ ਪਤਾ ਹੀ ਨਹੀਂ ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ ਸਿਰਫ ਪਾਣੀਆਂ ਤੇ ਹੋਵੇ ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ
ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ। 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੀ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਦੱਸੋ ਗੱਲ ਦੱਸੋ ਦੱਸੋ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਨਹੀਂ, ਗਏ ਬਾਈ ਜੀ ਨੇ ਗਏ, ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚੀਜ਼ੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਦੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ, ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ, ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ, ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ, ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਨਹੀਂ ਦਾ ਹੈ। ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੀ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ
ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 MLA ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 MLA ਮਾਲਵੇ ਤੋਂ। ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਦੱਸੋ ਗੱਲ ਦੱਸੋ ਦੱਸੋ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਨਹੀਂ, ਨਹੀਂ, ਗਏ ਗੱਲ ਬਾਈ ਤੋੜ ਜੀ ਗਏ, ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ, ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ ਹੈ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਂਦੇ ਜਾਂਦਾ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ, ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ, ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ, ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਂਦਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 MLA ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 MLA ਮਾਲਵੇ ਤੋਂ। ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ?
ਵੋਟ ਕਿੰਨੀ ਹੈ 2200 ਵੋਟ ਆ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸ ਦਾਂ, ਚਲੋ ਇਹਦੀ ਦੱਸੋ ਗੱਲ ਦੱਸੋ ਦੱਸੋ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ ਨਹੀਂ, ਨਹੀਂ, ਗਏ ਸਵਾਲ ਬਾਈ ਜੀ ਹੈ, ਨੇ ਗਏ ਛੱਡੋ ਉਹਨਾਂ ਨੂੰ ਗਏ ਇਸੇ ਲਈ ਗਏ ਨਾ ਮੈਂ ਤਾਂ ਕਹਿ ਰਿਹਾ ਵੀ ਐਸੇ ਚੀਜ਼ੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ ਆਈ ਸੀ ਗੱਲ ਨਾ ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹੀ ਹੋਊਗਾ। ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਇਹੀ ਹੋਊਗਾ। ਤੁਸੀਂ ਵੀ ਜਾਓਗੇ तुम नहीं कोई और सही और नहीं तो कोई और सही बदलना पऊगा बदल के इन्हां दी जीवन शैली बेटर करनी पऊगी नहीं ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ ਇਹਦੇ ਬਾਰੇ ਸੋਚਣਾ ਪਊਗਾ ਇਹ ਆਂਦੇ ਸਾਡਾ ਆਖਰੀ ਹੈ ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ ਪਾਣੀ ਇੱਥੇ ਹੈ ਹੀ ਨਹੀਂਗਾ ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ ਸਾਡੀ ਕੰਨੀ ਆ ਸੁੱਕੀ ਪਈ ਰਾਜਸਥਾਨ ਦੀ ਕੰਨੀ ਤੇ ਪਾਣੀ ਹੈ ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ ਸਾਡੇ ਭਰਾ ਨੇ ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ ਇਹਨਾਂ ਨੇ ਕੀ ਕਸੂਰ ਕੀਤਾ ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ 50 ਪਿੰਡ ਹੈਗੇ ਖਲੜਾ ਪਾਣੀ ਅਤੀ ਖਾਰਾ ਹੈ ਕੌੜਾ ਹੈ ਨਹਿਰੀ ਪਾਣੀ ਪੋਲਿਊਟਡ ਹੈ ਦੱਸੋ ਇਹ ਜਾਣ ਕਿੱਥੇ ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ ਤਾਂ ਵੀ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਂਦੇ ਜਾਂਦਾ ਵੀ ਨਾ ਖੁਸ਼ ਅਸੀਂ ਹੁੰਦੇ ਖੁਸ਼ ਆ ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ ਹਾਫ ਪੇਜ ਦੀ ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ ਇੱਕ ਵਾਰ 10ਵੀਂ 'ਚ ਆਇਆ ਸੀ ਇੱਕ ਵਾਰ ਹੁਣ ਆਇਆ ਮੈਨੂੰ ਤਾਂ ਪਤਾ ਹੀ ਨਹੀਂ ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਤੇਲਾ ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਕਿ ਆ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ ਸਿਰਫ ਪਾਣੀਆਂ ਤੇ ਹੋਵੇ ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤ ਆਟੇ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ ਤੁਸੀਂ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ ਐਮਐਲਏ ਮਾਲਵੇ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਬੋਲਦੇ ਹੀ ਨਹੀਂ ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ ਵੋਟ ਕਿੰਨੀ ਹੈ 2200 ਵੋਟ ਆ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ ਬੰਦੇ ਨੇ ਗੱਲ ਦੱਸ ਦਾਂ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ ਨਹੀਂ, ਗਏ ਬਾਈ ਜੀ ਨੇ ਗਏ
ਛੱਡੋ ਉਹਨਾਂ ਨੂੰ ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਕਿ ਆਹ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ। ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੀ ਬੜੀ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਹੈ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ। ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ
ਆਈ ਸੀ ਗੱਲ ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਪੰਜਾਬ ਨਾਰਾਜ਼ ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਇਹੀ ਹੋਊਗਾ। ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਇਹੀ ਹੋਊਗਾ। ਤੁਸੀਂ ਵੀ ਜਾਓਗੇ। तुम नहीं कोई और सही और नहीं तो कोई और सही। बदलना पऊगा, बदल के इन्हां दी जीवन शैली बेटर करनी पऊगी। नहीं तो चलो कि ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆਉਣ ਦੇ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਕਿ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही।
ਬਦਲਣਾ ਪਊਗਾ, ਜਾਰੀ ਰੱਖਾਂਗੇ। ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਤੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆਹ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਂਦਾ। ਸਾਡੀ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਹੈ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ
ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ ਹੈ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆਉਣ ਤੇ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ, ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ, ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ SHO ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ?
ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਜਾਂਦਾ ਤੇ ਵੀ ਨਾ, ਖੁਸ਼ ਅਸੀਂ ਨਹੀਂ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਇਹ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਜਦ ਕਿ ਵੀ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਹਾਫ ਅਖਬਾਰ ਪੇਜ ਦੇ ਦਾ। ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਭਾਜੀ, ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਨਹੀਂ ਦਾ ਹੈ। ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਦੱਸੋ ਗੱਲ ਦੱਸੋ ਦੱਸੋ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਨਹੀਂ, ਨਹੀਂ, ਸਹੀ ਗੱਲ ਹੈ। ਬਾਈ ਜੀ ਨੇ ਗਏ, ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹੁੰਦਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ,
ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਂਦਾ। ਸਾਡੇ ਬੜੀ ਉਹ ਪੁੱਛ ਕੇ ਐਮਐਲਏ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ।
ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਆ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆਉਣ ਦੇ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਦਰਦ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਇਹ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹੁਣ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਨਹੀਂ ਦਾ ਹੈ। ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪਿਆ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਸ਼ਰਮ ਵਾਲੀ ਗੱਲ ਹੈ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਆ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸ ਦਾਂ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਆ ਕੇ ਇੱਥੇ ਜਮਾ ਹੁੰਦਾ।
ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆਉਣ ਤੇ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਆ ਵੀ ਰਾਜਸਥਾਨ ਨਾ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਹਾਫ ਅਖਬਾਰ ਪੇਜ ਦੇ ਦਾ। ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਕਰਨਾ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਨਹੀਂ, ਸਹੀ ਗੱਲ ਹੈ। ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚੀਜ਼ੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ।
ਕਾਲਾ ਪਾਣੀ ਆ ਜਾਂਦਾ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਜਾਂਦਾ ਤੇ ਵੀ ਨਾ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਇਹ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹੁਣ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਆ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ। ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸ ਦਾਂ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਕਾਲਾ ਪਾਣੀ ਆ ਜਾਂਦਾ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆਉਣ ਤੇ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ
ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਤੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ। ਸਾਡੇ ਬੜੀ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਹੈ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆਉਣ ਤੇ ਵੀ ਖੁਸ਼ ਅਸੀਂ ਖੁਸ਼ ਹੋ ਜਾਂਦੇ ਹਾਂ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ।
ਕਿਸਾਨ ਜਥੇਬੰਦੀਆਂ ਦੀ ਵੀ ਉਨੀ ਉਹ ਪਹਿਲ ਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਜਦ ਕਿ ਵੀ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਹਾਫ ਅਖਬਾਰ ਪੇਜ ਦੇ ਦਾ। ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਹੈ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ ਬੈਠਦਾ ਵੀ ਭਾਜੀ, ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤਾਂ ਅਤੇ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ, ਚਲੋ ਇਹਦੀ ਦੱਸੋ ਗੱਲ ਦੱਸੋ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਜਾਂਦਾ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲ ਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ।
ਉਹ ਜਦ ਕਹਿੰਦੇ ਕਿ ਰਾਜਸਥਾਨ ਨਾ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਹਾਫ ਅਖਬਾਰ ਪੇਜ ਦੇ ਦਾ। ਵਿੱਚ ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਸਾਡੀ- ਚੀਫ ਹਨੂਮਾਨਗੜ੍ਹ ਬੈਠਦਾ ਵੀ ਭਾਜੀ, ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਨਹੀਂ ਦਾ ਹੈ। ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਡਿਪਾਰਟਮੈਂਟ ਦਾ ਨਹੀਂ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਆਹ ਕਿ ਵਿਭਿੰਨਤਾ ਹੀ ਹੈ। ਆਹ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ। ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਪੂਰਾ ਪਿੰਡ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ। 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੀ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 MLA ਮਾਲਵੇ ਤੋਂ। ਸ਼ਰਮ ਵਾਲੀ ਗੱਲ ਹੈ ਵੀ ਸਾਡੇ 62 MLA ਮਾਲਵੇ ਤੋਂ। ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ ਚਲੋ ਇਹਦੀ ਦੱਸੋ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ ਨਹੀਂ, ਨਹੀਂ, ਗਏ ਸਵਾਲ ਹੈ, ਬਾਈ ਜੀ ਨੇ ਗਏ ਛੱਡੋ ਉਹਨਾਂ ਨੂੰ ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਨਹੀਂ ਕਰਨਗੇ ਫਿਰ ਇਹ ਵੀ ਜਾਣਗੇ। ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਪੰਜਾਬ ਨਾਰਾਜ਼ ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਇਹੀ ਹੋਊਗਾ। ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ ਹੈ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਜਾਂਦਾ ਤੇ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਆਹ ਦਰਦ ਹੈ। ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਇਹ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਜਦ ਕਿ ਰਾਜਸਥਾਨ ਨਾ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਹਾਫ ਅਖਬਾਰ ਪੇਜ ਦੇ ਦਾ। ਵਿੱਚ ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਹਨੂਮਾਨਗੜ੍ਹ ਹੈ
ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਸ਼ਰਮ ਵਾਲੀ ਗੱਲ ਹੈ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸ ਦਾਂ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹੁੰਦਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਂਦੇ ਜਾਂਦਾ, ਅਸੀਂ ਖੁਸ਼ ਹੋ ਜਾਂਦੇ ਆ ਵੀ ਕਾਲਾ ਪਾਣੀ, ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਹਨੂਮਾਨਗੜ੍ਹ ਹੈ
ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀਤਾ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆਉਣ ਤੇ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ
ਕਿ ਜਿਹੜਾ ਕਹਿੰਦੇ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਪੁੱਛ ਕੇ ਬੋਲਣਾ ਪਿਆ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਆ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸ ਦਾਂ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਜਾਂਦਾ ਨਾ, ਅਸੀਂ ਖੁਸ਼ ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲ ਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ
ਕਿ ਜਿਹੜਾ ਕਹਿੰਦੇ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ। ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਬਾਈ ਜੀ ਨੇ ਗਏ, ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚੀਜ਼ੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆਉਣ ਦੇ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ, ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ, ਉਹਦੇ ਚੀਫ ਬੈਠਦਾ। ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ, ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ।
ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸ ਦਾਂ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਜਾਂਦਾ, ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ। ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਤੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ
ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਹੁਣ ਕਿ ਵਿਭਿੰਨਤਾ ਹੀ ਹੈ। ਆਹ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ ਸਿਰਫ ਪਾਣੀਆਂ ਤੇ ਹੋਵੇ ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਪੂਰਾ ਪਿੰਡ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਹੀ ਬੋਲ ਪੈਂਦਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ 62 MLA ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 MLA ਮਾਲਵੇ ਤੋਂ। ਬੋਲਦੇ ਹੀ ਨਹੀਂ ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ ਵੋਟ ਕਿੰਨੀ ਹੈ 2200 ਵੋਟ ਹੈ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ ਬੰਦੇ ਨੇ ਗੱਲ ਦੱਸਦਾ ਚਲੋ ਇਹਦੀ ਦੱਸੋ ਗੱਲ ਦੱਸੋ ਦੱਸੋ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ ਨਹੀਂ, ਨਹੀਂ, ਗਏ ਸਵਾਲ ਬਾਈ ਜੀ ਤੋੜ ਨੇ ਤੇ ਲੋਕਾਂ ਗਏ ਛੱਡੋ ਉਹਨਾਂ ਨੂੰ ਗਏ ਇਸੇ ਲਈ ਗਏ ਨਾ ਮੈਂ ਤਾਂ ਕਹਿ ਰਿਹਾ ਵੀ ਐਸੇ ਚੀਜ਼ੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਨਹੀਂ ਕਰਨਗੇ ਫਿਰ ਵੀ ਜਾਣਗੇ। ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ ਆਈ ਸੀ ਗੱਲ ਨਾ ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ ਕੋਈ ਉਹ ਚਲੇ ਗਏ ਨਾ ਪੂਰਾ ਪੰਜਾਬ ਨਾਰਾਜ਼ ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਇਹੀ ਹੋਊਗਾ। ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਇਹੀ ਹੋਊਗਾ। ਤੁਸੀਂ ਵੀ ਜਾਓਗੇ ਤੁਮ ਨਹੀਂ ਕੋਈ और सही और नहीं तो कोई और सही ਬਦਲਣਾ ਪਊਗਾ ਜਾਰੀ ਰੱਖਾਂਗੇ। ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ ਇਹਦੇ ਬਾਰੇ ਸੋਚਣਾ ਪਊਗਾ ਇਹ ਆਂਦੇ ਨੇ ਸਾਡਾ ਆਖਰੀ ਹੈ ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ ਪਾਣੀ ਇੱਥੇ ਹੈ ਹੀ ਨਹੀਂਗਾ ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ ਸਾਡੀ ਕੰਨੀ ਆ ਸੁੱਕੀ ਪਈ ਰਾਜਸਥਾਨ ਦੀ ਕੰਨੀ ਤੇ ਪਾਣੀ ਹੈ ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ ਸਾਡੇ ਭਰਾ ਨੇ ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ ਇਹਨਾਂ ਨੇ ਕੀ ਕਸੂਰ ਕੀਤਾ ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ 50 ਪਿੰਡ ਹੈਗੇ ਖਲੜਾ ਪਾਣੀ ਅਤੀ ਖਾਰਾ ਹੈ ਕੌੜਾ ਹੈ ਨਹਿਰੀ ਪਾਣੀ ਪੋਲਿਊਟਡ ਹੈ ਦੱਸੋ ਇਹ ਜਾਣ ਕਿੱਥੇ ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆਉਣ ਦੇ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲ ਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ ਉਹ ਕਹਿੰਦੇ ਜਦ ਕਿ ਰਾਜਸਥਾਨ ਨਾ 'ਚ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ ਹਾਫ ਪੇਜ ਦੀ ਉਹਦੇ ਚੀਫ ਬੈਠਦਾ ਹੈ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ ਇੱਕ ਵਾਰ 10ਵੀਂ 'ਚ ਆਇਆ ਸੀ ਇੱਕ ਵਾਰ ਹੁਣ ਆਇਆ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਭਾਜੀ, ਟੇਲਾ ਹੈ ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ ਡਿਪਾਰਟਮੈਂਟ ਦਾ ਨਹੀਂ ਹੈ ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ
ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਹੁਣ ਕਿ ਵਿਭਿੰਨਤਾ ਹੀ ਹੈ। ਆ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ ਉਹਦਾ ਹੱਲ ਕੀ ਜੀ ਆਪ ਇਹ ਦੇਖੋ ਮਗਰ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ ਸਿਰਫ ਪਾਣੀਆਂ ਤੇ ਹੋਵੇ ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤਾਂ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ 62 ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ ਮੈਂ ਤੁਹਾਨੂੰ ਦੱਸਾਂ ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ ਵੋਟ ਕਿੰਨੀ ਹੈ 2200 ਵੋਟ ਹੈ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ ਬੰਦੇ ਨੇ ਗੱਲ ਦੱਸ ਦਾਂ ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ ਗਏ ਬਾਈ ਜੀ ਨੇ ਗਏ ਛੱਡੋ ਉਹਨਾਂ ਨੂੰ ਗਏ ਇਸੇ ਲਈ ਗਏ ਨਾ ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ ਆਹੀ ਸੀ ਗੱਲ ਨਾ ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ ਉਹ ਚਲੇ ਗਏ ਨਾ ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ ਤੁਮ ਨਹੀਂ ਕੋਈ और सही और नहीं तो कोई और सही ਬਦਲਣਾ ਪਊਗਾ ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ ਇਹਦੇ ਬਾਰੇ ਸੋਚਣਾ ਪਊਗਾ ਇਹ ਆਂਦੇ ਨੇ ਸਾਡਾ ਆਖਰੀ ਹੈ ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ ਪਾਣੀ ਇੱਥੇ ਹੈ ਹੀ ਨਹੀਂਗਾ ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ ਸਾਡੀ ਕੰਨੀ ਆ ਸੁੱਕੀ ਪਈ ਰਾਜਸਥਾਨ ਦੀ ਕੰਨੀ ਤੇ ਪਾਣੀ ਹੈ ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ ਸਾਡੇ ਭਰਾ ਨੇ ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ ਇਹਨਾਂ ਨੇ ਕੀ ਕਸੂਰ ਕੀਤਾ ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ 50 ਪਿੰਡ ਹੈਗੇ ਖਲੜਾ ਪਾਣੀ ਅਤੀ ਖਾਰਾ ਹੈ ਕੌੜਾ ਹੈ ਨਹਿਰੀ ਪਾਣੀ ਪੋਲਿਊਟਡ ਹੈ ਦੱਸੋ ਇਹ ਜਾਣ ਕਿੱਥੇ ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ ਖੁਸ਼ ਅਸੀਂ ਹੁੰਦੇ ਖੁਸ਼ ਆ ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਪਾਣੀ ਪੀ ਕੇ ਮਰ ਜਾਈਏ ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ ਹਾਫ ਪੇਜ ਦੀ ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ ਇੱਕ ਵਾਰ 10ਵੀਂ 'ਚ ਆਇਆ ਸੀ ਇੱਕ ਵਾਰ ਹੋਣਾ ਹੈ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਤੇਲਾ ਹੈ ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਕਿ ਆ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ ਉਹਦਾ ਹੱਲ ਕੀ
ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੀ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਕਿਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ, ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਦੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ, ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ, ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ, ਉਹਦੇ ਚੀਫ ਬੈਠਦਾ। ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ, ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ, ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ, ਉਹਨਾਂ ਦਾ ਚੀਫ ਹਨੂਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ।
ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ। 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ ਐਮਐਲਏ ਮਾਲਵੇ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ ਵੋਟ ਕਿੰਨੀ ਹੈ 2200 ਵੋਟ ਹੈ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ ਗਏ ਛੱਡੋ ਉਹਨਾਂ ਨੂੰ ਗਏ ਇਸੇ ਲਈ ਗਏ ਨਾ ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ ਆਈ ਸੀ ਗੱਲ ਨਾ ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ ਉਹ ਚਲੇ ਗਏ ਨਾ ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ ਤੁਮ ਨਹੀਂ ਕੋਈ और सही और नहीं तो कोई और सही ਬਦਲਣਾ ਪਊਗਾ ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ ਇਹਦੇ ਬਾਰੇ ਸੋਚਣਾ ਪਊਗਾ ਇਹ ਆਂਦੇ ਨੇ ਸਾਡਾ ਆਖਰੀ ਹੈ ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ ਪਾਣੀ ਇੱਥੇ ਹੈ ਹੀ ਨਹੀਂਗਾ ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਕਰਦਾ ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ ਸਾਡੀ ਕੰਨੀ ਆ ਸੁੱਕੀ ਪਈ ਰਾਜਸਥਾਨ ਦੀ ਕੰਨੀ ਤੇ ਪਾਣੀ ਹੈ ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ ਸਾਡੇ ਭਰਾ ਨੇ ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ ਇਹਨਾਂ ਨੇ ਕੀ ਕਸੂਰ ਕੀਤਾ ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ ਮੇਰਾ ਵੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ 50 ਪਿੰਡ ਹੈਗੇ ਖਲੜਾ ਪਾਣੀ ਅਤੀ ਖਾਰਾ ਹੈ ਕੌੜਾ ਹੈ ਨਹਿਰੀ ਪਾਣੀ ਪੋਲਿਊਟਡ ਹੈ ਦੱਸੋ ਇਹ ਜਾਣ ਕਿੱਥੇ ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਂਦੇ ਜਾਂਦਾ ਵੀ ਨਾ ਖੁਸ਼ ਅਸੀਂ ਹੁੰਦੇ ਖੁਸ਼ ਆ ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਪਾਣੀ ਪੀ ਕੇ ਮਰ ਜੀਏ ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ ਹਾਫ ਪੇਜ ਦੀ ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ ਇੱਕ ਵਾਰ 10ਵੀਂ 'ਚ ਆਇਆ ਸੀ ਇੱਕ ਵਾਰ ਹੋਣਾ ਹੈ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਟੇਲਾ ਹੈ ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਜੇ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ ਸਿਰਫ ਪਾਣੀਆਂ ਤੇ ਹੋਵੇ ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ
ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ। 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ ਸਾਡੀ ਬੜੀ ਉਹ ਪੁੱਛ ਕੇ ਬੋਲਣਾ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ 62 MLA ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 MLA ਮਾਲਵੇ ਤੋਂ। ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਦੱਸੋ ਗੱਲ ਦੱਸੋ ਦੱਸੋ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਨਹੀਂ, ਨਹੀਂ, ਗਏ ਸਹੀ ਗੱਲ ਹੈ। ਬਾਈ ਜੀ ਲਈ ਗਏ, ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਇਹੀ ਹੋਊਗਾ। ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕੀ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ, ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ ਸਾਡੀ ਬੜੀ ਉਹ ਪੁੱਛ ਕੇ ਬੋਲਣਾ ਵੀਡੀਓ ਵਾਇਰਲ ਹੋਈ ਸੀ
ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ। ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਦੱਸੋ ਗੱਲ ਦੱਸੋ ਦੱਸੋ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਬਾਈ ਜੀ ਨੇ ਗਏ, ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚੀਜ਼ੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ, ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਦੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ, ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ, ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ, ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਆਟੇ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਪੁੱਛ ਕੇ ਬੋਲਣਾ ਪਿਆ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ। ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ?
ਵੋਟ ਕਿੰਨੀ ਹੈ 2200 ਵੋਟ ਆ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਦੱਸੋ ਗੱਲ ਦੱਸੋ ਦੱਸੋ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ ਨਹੀਂ, ਨਹੀਂ, ਸਹੀ ਗੱਲ ਹੈ। ਗਏ ਛੱਡੋ ਉਹਨਾਂ ਨੂੰ ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਜਾਂਦਾ, ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਤੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆਹ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੀ ਬੜੀ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਹੈ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ 2200 ਵੋਟ ਆ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ
ਛੱਡੋ ਉਹਨਾਂ ਨੂੰ ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ ਆਈ ਸੀ ਗੱਲ ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਜਾਂਦਾ ਤੇ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਪਾਣੀ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਕਿ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ ਬੈਠਦਾ ਵੀ ਤੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਐਮਐਲਏ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ
ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਪੰਜਾਬ ਨਾਰਾਜ਼ ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। तुम नहीं कोई और सही और नहीं तो कोई और सही। बदलना पऊगा, बदल के इन्हां दी जीवन शैली बेटर करनी पऊगी, नहीं तो चलो। कि ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ। ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ, ਖੁਸ਼ ਅਸੀਂ ਨਹੀਂ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਤੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆਹ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੀ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਹੈ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। तुम नहीं कोई और सही और नहीं तो कोई और सही।
ਬਦਲਣਾ ਪਊਗਾ ਜਾਰੀ ਰੱਖਾਂਗੇ। ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ ਹੈ। ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਕਾਲਾ ਪਾਣੀ ਆ ਜਾਂਦਾ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਜਾਂਦਾ ਤੇ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਕਿ disturb ਨਾ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚਓ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ
ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ। ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਜਾਂਦਾ ਦੀ ਨਾ, ਖੁਸ਼ੀ ਅਸੀਂ ਨਹੀਂ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਜਦ ਕਿ ਨਾ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਹਾਫ ਅਖਬਾਰ ਪੇਜ ਦੇ ਦਾ। ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ ਬੈਠਦਾ ਵੀ ਭਾਜੀ, ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਨਹੀਂ ਦਾ ਹੈ। ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਡਿਪਾਰਟਮੈਂਟ ਦਾ ਨਹੀਂ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆਹ ਵਿਭਿੰਨਤਾ ਹੀ ਕਿ ਹੈ। ਆਹ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ। 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਹੈ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਦੱਸੋ ਗੱਲ ਦੱਸੋ ਦੱਸੋ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਨਹੀਂ, ਨਹੀਂ, ਗਏ ਸਵਾਲ ਬਾਈ ਜੀ ਤੋੜ ਨੇ ਗਏ, ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ?
ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਕਰਨਾ ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ ਹੈ। ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਕਾਲਾ ਪਾਣੀ ਆ ਜਾਂਦਾ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਜਾਂਦਾ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਂਦਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚੀਜ਼ੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਕਰਨਾ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ,
ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਜਾਂਦਾ ਦੇ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਇਹ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹੁਣ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਨਹੀਂ ਦਾ ਹੈ। ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ? ਉਹਦਾ ਹੱਲ ਕੀ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪਿਆ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਆ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹੁੰਦਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ,
ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ ਹੈ। ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਆ ਜਦਕਿ ਵੀ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਹਾਫ ਅਖਬਾਰ ਪੇਜ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਕਰਨਾ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚੀਜ਼ੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ ਹੈ। ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ।
50 ਪਿੰਡ ਹੈਗੇ ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ, ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹੁਣ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਨਹੀਂ ਦਾ ਹੈ। ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਆ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤਾਂ ਕੋਈ ਔਰ ਸਹੀ। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ।
ਕਾਲਾ ਪਾਣੀ ਆ ਜਾਂਦਾ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਜਾਂਦਾ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਤੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਹੈ ਵੀ ਸਾਡੇ 62 ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ।
ਕਾਲਾ ਪਾਣੀ ਆ ਜਾਂਦਾ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਜਾਂਦਾ ਤੇ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਹਾਂ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਕਿ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਪਹਿਲਾਂ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ ਪੰਚਾਇਤਾਂ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ। ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਆ ਨਾ ਤੇ ਆ ਇਲਾਕੇ ਦੇ ਸਾਰੇ ਪਿੰਡ ਨੇ। ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ ਗਏ ਛੱਡੋ ਉਹਨਾਂ ਨੂੰ ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਕਾਲਾ ਪਾਣੀ ਆ ਜਾਂਦਾ ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਜਾਂਦਾ ਵੀ ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਹਾਂ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ
ਬਣਾ ਕੇ ਭੇਜਣ ਵਾਲੀਆਂ ਸਰਕਾਰਾਂ ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਕਿ ਆਹ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ। ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ। ਸਾਡੀ ਬੜੀ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਹੈ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ, ਜੇ ਹੁਣ ਇੱਕ ਮੁੱਖ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸਐਚ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ। ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਜਾਂਦਾ ਨਾ, ਅਸੀਂ ਖੁਸ਼ ਹੋ ਜਾਂਦੇ ਆ ਵੀ ਕਾਲਾ ਪਾਣੀ, ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ।
ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲ ਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ 'ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਮਾਨਗੜ ਬੈਠਦਾ ਵੀ ਤੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਰਕਾਰ, ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਕਿ ਆਹ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ। ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੀ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ, ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ। ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ, ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਜਾਂਦਾ ਵੀ ਨਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ, ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲ ਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ
ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਜਦ ਕਿ ਵੀ ਰਾਜਸਥਾਨ ਨਾ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਹਾਫ ਅਖਬਾਰ ਪੇਜ ਦੇ ਦਾ। ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ ਬੈਠਦਾ ਵੀ ਭਾਜੀ, ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਨਹੀਂ ਹੈ। ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਡਿਪਾਰਟਮੈਂਟ ਦਾ ਨਹੀਂ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆਹ ਵਿਭਿੰਨਤਾ ਹੀ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਜੀ ਆਪ ਇਹ ਦੇਖੋ ਮਗਰ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ। 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 ਐਮਐਲਏ ਮਾਲਵੇ ਤੋਂ। ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਉਹਨੇ ਇੱਕ ਮੁਕਤੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਬੰਦੇ ਨੇ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ। ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਆ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਨੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ। ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ ਹੈ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ। ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਤੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਜਦ ਕਿ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਮਾਨਗੜ ਹੈ
ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਤੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੋਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਣੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਕਿ ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ। ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ ਸਾਡੀ ਬੜੀ ਪੁੱਛ ਕੇ ਬੋਲਣਾ ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਸ਼ਰਮ ਵਾਲੀ ਗੱਲ ਹੈ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਆ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ, ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੋਈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਦੇ ਵੀ ਜਾਂਦਾ, ਖੁਸ਼ ਅਸੀਂ ਹੁੰਦੇ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਕਾਲਾ ਪਾਣੀ ਪੀ ਕੇ ਮਰ ਜਾਈਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ, ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ, ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਅਖਬਾਰ ਦੇ ਵਿੱਚ, ਹਾਫ ਪੇਜ ਦੀ, ਉਹਦੇ ਚੀਫ ਬੈਠਦਾ ਜਿਵੇਂ ਹੁਣ ਹਨੂਮਾਨਗੜ੍ਹ ਹੈ
ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ ਕਿ ਜਿਹੜਾ ਕਹਿੰਦੇ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੁਣ ਆਇਆ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਦਾ ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ। ਆ ਫਸਲੀ ਵਿਭਿੰਨਤਾ ਦਾ ਹਾਲ ਕੀ ਕੀਤਾ ਹੈ? ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਜਾਵੇ। ਤੁਸੀਂ 2 ਦਿਨਾਂ ਦੀ ਗੱਲ ਕਰਦੇ, 117 ਚੋਂ ਕੋਈ 2 ਐਮਐਲਏ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 ਐਮਐਲਏ ਮਾਲਵੇ ਤੋਂ ਸ਼ਰਮ ਵਾਲੀ ਗੱਲ ਆ ਵੀ ਸਾਡੇ ਐਮਐਲਏ ਮਾਲਵੇ ਤੋਂ ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਉਹਨੇ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਦਾ ਸਾਰੇ ਪਿੰਡ ਖੜੇ ਨੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚਲੋ ਇਹਦੀ ਗੱਲ ਦੱਸੋ ਵੀ ਬਾਦਲ ਸਾਹਿਬ ਕਹਿੰਦੇ ਕਾਕਾ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਗਏ ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ SHO ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਈ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਤੁਸੀਂ ਵੀ ਜਾਓਗੇ। ਤੁਮ ਨਹੀਂ ਕੋਈ और सही और नहीं तो कोई और सही। ਬਦਲਣਾ ਪਊਗਾ, ਬਦਲ ਕੇ ਇਹਨਾਂ ਦੀ ਜੀਵਨ ਸ਼ੈਲੀ ਬੈਟਰ ਕਰਨੀ ਪਊਗੀ, ਨਹੀਂ ਤਾਂ ਚਲੋ। ਕਿ ਅਸੀਂ ਰਾਜਸਥਾਨ ਤੋਂ ਪਾਣੀ ਲੈਨੇ ਆ ਪੈਸੇ ਦੇ ਕੇ 700 ਤੋਂ 800 ਰੁਪਇਆ ਟੈਂਕਰ ਦਾ, ਤੇ ਜਦ ਕਿ ਅਸੀਂ ਉਹਨਾਂ ਨੂੰ ਪਾਣੀ ਦੇ ਰਹੇ ਹਾਂ ਨਹਿਰਾਂ 'ਚ ਤੇ ਪੈਸਾ ਸਾਨੂੰ ਇੱਕ ਨਹੀਂ ਮਿਲ ਰਿਹਾਗਾ। ਇਹਦੇ ਬਾਰੇ ਸੋਚਣਾ ਪਊਗਾ। ਇਹ ਆਂਦੇ ਸਾਡਾ ਆਖਰੀ ਹੈ, ਇਸ ਲਈ ਇੱਥੇ ਪਾਣੀ ਨਹੀਂ ਹੁੰਦਾਗਾ, ਪਾਣੀ ਇੱਥੇ ਹੈ ਹੀ ਨਹੀਂਗਾ, ਜਦ ਕਿ ਰਾਜਸਥਾਨ ਦਾ ਵੀ ਤਾਂ ਆਖਰੀ ਪਿੰਡ ਹੈ, ਉਹਨਾਂ ਕੋਲੇ ਪਾਣੀ ਕਿਵੇਂ ਆ ਜਾਂਦਾ? ਉਹਨਾਂ ਦੇ ਇਹਨਾਂ ਨੇ ਹੁਣੇ ਦੱਸੀ ਗੱਲ, ਉਹਨਾਂ ਦੇ ਜੇ ਤੁਸੀਂ ਕੰਨੀ ਤੇ ਜਾਓਗੇ ਤਾਂ ਹਰਿਆਵਲ ਹੈ, ਸਾਡੀ ਕੰਨੀ ਆ ਸੁੱਕੀ ਪਈ ਹੈ। ਰਾਜਸਥਾਨ ਦੀ ਕੰਨੀ ਤੇ ਪਾਣੀ ਹੈ, ਪੰਜਾਬ ਦੀ ਕੰਨੀ ਤੇ ਪਾਣੀ ਹੈ ਨਹੀਂਗਾ। ਸਾਨੂੰ ਰਾਜਸਥਾਨ ਨਾਲ ਕੋਈ ਪ੍ਰੋਬਲਮ ਨਹੀਂ, ਸਾਡੇ ਭਰਾ ਨੇ, ਪਰ ਅਸੀਂ ਆਪ ਦੀ ਮੰਗ ਤਾਂ ਦੱਸੀਏ ਕਿ ਯਾਰ ਸਾਡੇ ਕੋਲੇ ਵੀ ਤਾਂ ਪਾਣੀ ਚਾਹੀਦਾ। ਇਹਨਾਂ ਨੇ ਕੀ ਕਸੂਰ ਕੀਤਾ? ਹੁਣੇ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਕਿ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀ। ਅਸਲ 'ਚ ਕਾਲੇ ਪਾਣੀ ਦੀ ਸਜ਼ਾ ਇਹ ਸਾਰੇ ਬਿਨਾਂ ਕਿਸੇ ਗੁਨਾਹ ਤੋਂ ਚੱਲ ਰਹੇ ਨੇ, ਕਿਉਂਕਿ ਜਿਹੜਾ ਪਾਣੀ ਆਉਂਦਾ ਉਹ ਕਾਲਾ ਨਾ ਜੀ, ਕਾਲਾ ਪਾਣੀ ਜਿਹੜਾ ਬੁੱਢਾ ਨਾਲਾ ਜਾਂ ਬੁੱਢਾ ਦਰਿਆ ਕਹਿ ਲੋ, ਐਂ ਜਲੰਧਰ ਦਾ ਕੈਮੀਕਲ, ਐਂ ਹੁਸ਼ਿਆਰਪੁਰ ਵੱਲੋਂ ਸਾਰਾ ਕੇ ਇੱਥੇ ਜਮਾ ਹੁੰਦਾ। ਮੇਰਾ ਦੀ ਤੇਲ ਹੈ ਘੱਟੋ ਘੱਟ 50 ਪਿੰਡ ਹੈਗੇ। 50 ਪਿੰਡ ਹੈਗੇ। ਖਲੜਾ ਪਾਣੀ ਅਤੀ ਖਾਰਾ ਹੈ, ਕੌੜਾ ਹੈ, ਨਹਿਰੀ ਪਾਣੀ ਪੋਲਿਊਟਡ ਹੈ। ਦੱਸੋ ਇਹ ਜਾਣ ਕਿੱਥੇ? ਸਭ ਤੋਂ ਜ਼ਰੂਰੀ ਪਾਣੀ ਸਾਡਾ ਪਿਤਾ ਦੇ ਬਰਾਬਰ ਹੈ। ਤਾਂ ਵੀ ਅਸੀਂ ਖੁਸ਼ੀ ਹੋ ਜਾਂਦੀ ਹੈ ਵੀ ਪਾਣੀ ਆ ਗਿਆ। ਆ ਦਰਦ ਹੈ, ਕਹਿੰਦੇ ਕਿ ਕਾਲਾ ਪਾਣੀ ਆ ਆਉਣ ਦੇ ਵੀ ਜਾਂਦਾ, ਖੁਸ਼ ਅਸੀਂ ਨਹੀਂ ਖੁਸ਼ ਆ। ਹੋ ਜਾਂਦੇ ਆ ਵੀ ਕਾਲਾ ਪਾਣੀ ਕਾਲਾ ਥੋੜਾ ਆ ਗਿਆ ਪੀ ਲਓ। ਅਸੀਂ ਕਾਲਾ ਪਾਣੀ ਮੰਗਦੇ ਆ ਵੀ ਜਮਾ ਸੁੱਕੇ ਮਰੇ ਸਾਨੂੰ ਪਾਣੀ ਪੀ ਕੇ ਮਰ ਜੀਏ। ਸੋ ਇੱਥੋਂ ਸਮੇਂ-ਸਮੇਂ ਚੁਣਨ ਵਾਲੇ ਨੁਮਾਇੰਦੇ ਇੱਥੋਂ ਬਣਾ ਕੇ ਭੇਜਣ ਵਾਲੀਆਂ ਸਰਕਾਰਾਂ, ਵੋਟ ਇਹਨਾਂ ਦੀ ਵੀ ਉਨੀ ਓ ਹੈ। ਇਹਨਾਂ ਦੀ ਵੋਟ ਦਾ ਮੁੱਲ ਅੱਧਾ ਨਹੀਂ ਹੈ, ਇਹਨਾਂ ਦੀ ਵੋਟ ਦਾ ਮੁੱਲ ਵੀ ਪੂਰਾ ਹੈ। ਸੋ ਮੈਂ ਜਿੱਥੇ ਸਰਕਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਉੱਥੇ ਮੈਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਬਾਗਾਂ ਵਾਲਿਆਂ ਨੂੰ ਵੀ ਕਿਸਾਨ ਮੰਨੋ। ਕਿਸਾਨ ਜਥੇਬੰਦੀਆਂ ਦੀ ਵੀ ਉਨੀ ਓ ਪਹਿਲਕਦਮੀ ਬਣਦੀ ਹੈ ਕਿ ਇਸ ਮਸਲੇ ਤੇ ਪਹਿਰਾ ਦਿਓ। ਹੁਣ ਇਹਨਾਂ ਨੇ ਦੱਸੀਏ ਕਿ ਜੇ ਪੰਜਾਬ 'ਚ ਬੰਦੀ ਹੁੰਦੀ ਹੈ, ਕੁਝ ਨਹੀਂ ਦੱਸਿਆ ਜਾਂਦਾਗਾ, ਬਲਕਿ ਜਦੋਂ ਫੋਨ ਕਰਦੇ ਨੇ ਤਾਂ ਕੋਈ ਗੱਲ ਵੀ ਨਹੀਂ ਸੁਣਦਾਗਾ। ਉਹ ਕਹਿੰਦੇ ਕਿ ਰਾਜਸਥਾਨ ਨਾ 'ਚ ਕਰੋ। ਰਾਜਸਥਾਨ 'ਚ ਜਦੋਂ ਬੰਦੀ ਹੁੰਦੀ ਹੈ ਤਾਂ ਐਡ ਦਿੱਤਾ ਜਾਂਦਾ ਹੈ ਅਖਬਾਰ ਦੇ ਵਿੱਚ, ਹਾਫ ਪੇਜ ਦੀ। ਉਹਦੇ ਚੀਫ ਬੈਠਦਾ ਜਿਵੇਂ ਹੁਣ ਹਨੂਮਾਨਗੜ੍ਹ ਹੈ ਵੀ ਪਾਣੀ ਦੀ ਸਮੱਸਿਆ ਇੱਥੇ ਹੁਣ ਆਪਣੇ ਮੰਤਰੀ ਹੈ
ਕਿ ਜਿਹੜਾ ਕਹਿੰਦੇ ਕਹਿੰਦੇ ਵੀ ਮੈਂ ਪਹਿਲੀ ਵਾਰ ਦੂਜੀ ਵਾਰ ਤਾਂ ਆਇਆ, ਇੱਕ ਵਾਰ 10ਵੀਂ ਚ ਆਇਆ ਸੀ, ਇੱਕ ਵਾਰ ਹੋਣਾ ਹੈ। ਮੈਨੂੰ ਤਾਂ ਕੁਝ ਪਤਾ ਹੀ ਨਹੀਂ। ਇੱਕ ਗੱਲ ਤੁਸੀਂ ਉਹਨਾਂ ਦਾ ਚੀਫ ਹਨੂਮਾਨਗੜ੍ਹ ਬੈਠਦਾ ਵੀ ਟੇਲਾ ਹੈ। ਸਭ ਤੋਂ ਅਹਿਮ ਗੱਲ ਹੈ ਕਿ ਸਾਡੀ ਸਾਡਾ ਸਰਕਾਰ ਚੰਡੀਗੜ੍ਹ ਜਿੱਥੇ ਪਾਣੀ ਦੀ ਕੋਈ ਸਮੱਸਿਆ ਉਹਨਾਂ ਨਹੀਂ ਦਾ ਹੈ। ਜੈਪੁਰ ਨਹੀਂ ਪੈਂਦਾ। ਨਹੀਂ ਪਾਣੀ ਦੀ ਸਮੱਸਿਆ ਮੁਹਾਲੀ ਵੀ ਹੈ। ਤੁਸੀਂ ਇਹ ਨਾ ਸਮਝੋ ਮਸਲਾ ਕੀ ਹੈ। ਡਿਪਾਰਟਮੈਂਟ ਦਾ ਨਹੀਂ ਹੈ। ਨਹੀਂ ਮਸਲਾ ਕੀ ਹੈ ਕਿ ਅਸੀਂ ਆਨੇ ਆ ਝੋਨਾ ਫਲਾਨਾ ਫਸਲੀ ਵਿਭਿੰਨਤਾ ਚਾਹੀਦੀ ਹੈ ਆਹ ਕਿ ਵਿਭਿੰਨਤਾ ਹੀ ਹੈ। ਆ ਫਸਲੀ ਵਿਭਿੰਨਤਾ ਦਾ ਹੱਲ ਕੀ ਕੀਤਾ ਹੈ। ਉਹਦਾ ਹੱਲ ਕੀ ਅਸੀਂ ਇੱਕ ਰਲ ਮਿਲ ਕੇ ਇੱਕ ਮੁਹਿੰਮ ਚਲਾ ਰਹੇ ਹਾਂ ਕਿ ਅਸੀਂ ਇੱਕ ਸੈਸ਼ਨ ਵਿਧਾਨ ਸਭਾ ਦਾ ਕੋਸ਼ਿਸ਼ ਕਰ ਰਹੇ ਹਾਂ ਕਿ 2 ਦਿਨ ਦਾ ਜਾਂ 1 ਦਿਨ ਦਾ ਬੁਲਾਇਆ ਜਾਵੇ, ਸਿਰਫ ਪਾਣੀਆਂ ਤੇ ਹੋਵੇ। ਔਰ ਅਸੀਂ ਪੰਚਾਇਤਾਂ ਨੂੰ ਤੇ ਗ੍ਰਾਮ ਸਭਾਵਾਂ, ਪੰਚਾਇਤ ਅੱਡ ਗ੍ਰਾਮ ਸਭਾ ਵੱਲੋਂ ਮਤਾ ਪਾਸ ਕੀਤਾ ਜਾਵੇ ਹਰ ਪਿੰਡ ਵੱਲੋਂ, ਔਰ ਉਹ ਇਹਨਾਂ ਨੂੰ ਦੇਵਾਂਗੇ ਜਾ ਕੇ ਕਿ ਪਾਣੀ ਦੇ ਉੱਤੇ 2 ਦਿਨ ਦਾ ਸੈਸ਼ਨ ਕਰੋ ਔਰ ਜਿੰਨੇ ਮਸਲੇ ਨੇ ਆ ਜਿਵੇਂ ਇਹਨਾਂ ਚੀਜ਼ਾਂ ਤੇ ਉਹਦਾ ਹੱਲ ਲੱਭਿਆ ਤੁਸੀਂ ਜਾਵੇ। 2 ਦਿਨਾਂ ਦੀ ਗੱਲ ਕਰਦੇ 117 ਚੋਂ ਕੋਈ 2 ਐਮਐਲਏ ਹੀ ਬੋਲ ਪੈਣਾ ਸਾਡੇ ਬੜੀ ਉਹ ਪੁੱਛ ਕੇ ਬੋਲਣਾ ਪੈਂਦਾ। ਵੀਡੀਓ ਵਾਇਰਲ ਹੋਈ ਸੀ ਤੇ ਰਾਜਸਥਾਨ ਤੋਂ ਲੋਕ ਸਭਾ 'ਚ ਮੁੱਦਾ ਉਹਨਾਂ ਨੇ ਚੁੱਕ ਲਿਆ। 62 MLA ਮਾਲਵੇ ਤੋਂ। ਸ਼ਰਮ ਵਾਲੀ ਗੱਲ ਆ ਵੀ ਸਾਡੇ 62 MLA ਮਾਲਵੇ ਤੋਂ। ਬੋਲਦੇ ਹੀ ਨਹੀਂ। ਮੈਂ ਤੁਹਾਨੂੰ ਦੱਸਾਂ ਜੇ ਹੁਣ ਇੱਕ ਮੁੱਖ ਦੀ ਗੱਲ ਹੈ ਕਿ ਜਿਹੜਾ ਐਮਐਲਏ ਗੱਲ ਨਹੀਂ ਸੁਣੂਗਾ, ਇੱਕ ਪਿੰਡ ਦੀ ਬਾਈ ਜੀ ਆ ਸ਼ੇਰਗੜ੍ਹ ਦੀ ਕਿੰਨੀ ਵੋਟ ਹੈ? ਵੋਟ ਕਿੰਨੀ ਹੈ? 2200 ਵੋਟ ਹੈ ਨਾ, ਤੇ ਆ ਇਲਾਕੇ ਦੇ ਸਾਰੇ ਪਿੰਡ ਨੇ, ਆ ਬੱਲੂਆਣਾ ਕਾ ਸਾਰੇ ਪਿੰਡ ਖੜੇ ਆ ਜੀ। ਗੱਲ ਦੱਸ ਦਾਂ, ਚਲੋ ਇਹਦੀ ਗੱਲ ਦੱਸੋ ਬਾਲ ਜੀ ਤੁਸੀਂ ਬਾਦਲ ਸਾਹਿਬ ਗਏ ਨਾ, ਨਹੀਂ, ਗਏ ਬਾਈ ਜੀ ਨਹੀਂ ਗਏ, ਛੱਡੋ ਉਹਨਾਂ ਨੂੰ, ਗਏ ਇਸੇ ਲਈ ਗਏ ਨਾ। ਮੈਂ ਤਾਂ ਕਹਿ ਰਿਹਾ ਵੀ ਐਸੇ ਚ ਜੋ ਮੈਂ ਤੁਹਾਨੂੰ ਇਹ ਕਹਿ ਰਿਹਾ ਲੈ ਵੀ ਆ ਦੱਸੋ, ਆ ਬਾਦਲ ਸਾਹਿਬ ਆਂਦਾ ਸੀ ਸੁਣਦੇ ਨਹੀਂ, ਆਹੀ ਸੀ ਗੱਲ ਨਾ। ਉਹਨਾਂ ਨੇ ਕਿਹਾ ਇੱਕ ਪਿੰਡ ਵਾਸਤੇ 15 ਪਿੰਡ ਕਾਕਾ ਜੀ ਕਿਵੇਂ ਨਾਰਾਜ਼ ਕਰ ਲਈਏ ਮਗਰਲੇ। ਉਹ ਚਲੇ ਗਏ ਨਾ। ਤੇ ਮੈਂ ਨਵੀਂ ਸਰਕਾਰ ਨੂੰ ਵੀ ਆਖਣਾ ਚਾਹਣਾ, ਜੇ ਇਹਨਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਫਿਰ ਇਹੀ ਹੋਊਗਾ। ਤੁਸੀਂ ਵੀ ਜਾਓਗੇ। ਤੁਮ ਨਹੀਂ